गुड मॉर्निंग। बड़ी औखी नींद आई यार, बड़ी औखी नींद आई। क्यों आई औखी नींद तुहानूं मैं मतलब दो शब्दों च दस सकदा कि लाइट घट सी। एक दो शब्द होर आ कि नैटवर्क नहीं सी, बिल्कुल नैटवर्क नहीं सी। तो हुण आपां फाइनली उठे हाँ, तो 7 बजे आ। 7 बजे भी देख लो कि खूबसूरत माहौल होया पाया। खूबसूरत आ देखो जी, आप ना उत्तराखंड जिथे है ना थले करके उत्तराखंड दे विच जगह हैगी आ जगेश्वर, जगेश्वर धाम कहिंदे जिहनूं, जिहदे विच बहुत ही ज़्यादा प्राचीन मंदिर हैगा वा महाकाल दा, शिवजी दा मंदिर आ। उत्थे आपां हुणी चले आ मत्था टेकन। तो हुण नहा धो के तैयार हो गए, जिद्दां कि तुसीं देख सकदे हो चीर चूर कर लिया बालां दा, आया राजा बेटा बन गया मैं। सो एंटर करदा कमरे दे विच, ते तुहानूं दिखाउंदा वा। देखो अपनी पैकिंग चल रही है इस टाइम। आप चल रहे हैं हुण जगेश्वर धाम, जिस करके आए सी, जिस मकसद तहत आए सी आपां, उत्थे आपां हुण मत्था टेकन चले हैं। समान समून साडा पैक हो चुका सारा, ये हुण लोड करवाना जी गड्डी च, ते हुण थले जाके तुहानूं मिलदे हैं। हाँ जी, होटल साडा सरकारी गैसट हाउस, तो बहुत ही ज़्यादा प्यारा होटल साडा। ये साडी गड्डी, मैं कहना जी बाबे सिरा लगा हुआ सामने मंदिर वो देखो जी, तुहानूं मैं दिखाना हुणी लोकेशन दिखाना सारी मैं होटल दी। पहला आखो जगेश्वर, हाँ देखो ये पार्किंग आ थले, पब्लिक पार्किंग, ये प्राइवेट पार्किंग आ जी गैसट हाउस की। हाँ देखो धुप निकल चुकी है जी, और देखो मैं कहना झाती मार रही है रुखां दे पिछों दी धुप। ओ आ जी मंदिर, जय बोले आ गए बस। किन्ने प्यारे पहाड़ आ जी, हाँ देखो जी ब्लॉगर्स आ चुके साढ़े बार सारे। हाँ देखो देखो जी शांतमय मंदिर। वाह इत्थे बड़ी मानता जी, बड़ी मानता। देखो जी मंदिर प्राचीन मंदिर। वाह जी वाह, खूबसूरत। गाइस एक चीज़ है, ठंड बहुत आ, पैर सारे फ्रीज हो गए। देखो जी आओ सब लोग टच करो, टच कर लो मेरे सारे जने, ईश्वर सर्वभूतानां ओम शांतिदाय। आ जी मंदिर, आपां हुणी आरती कीती आ, आनंद आ गया आरती करन दा। देखो जी प्राचीन मंदिर, क्या बात है जी, क्या बात है जी, क्या बात है जी। पत्थर इन्ने के ज्यादा ठंडे है ना। देखो जी जगेश्वर धाम, पेड़ देखो जी किन्ना विशाल। वो देखो जय मेरे महाकाल, जय महादेव।
ਆਖੇ ਜੀ ਮਹਾਕਾਲ ਦਾ ਮੰਦਰ ਹਰ ਹਰ ਮਹਾਦੇਵ ਫਾਈਨਲੀ ਮੱਥਾ ਟੇਕਿਆ ਜੀ ਜਗੇਸ਼ਵਰ ਧਾਮ ਇਟ ਵਾਜ ਟੂ ਗੁੱਡ ਯਾਰ ਮਤਲਬ ਗ੍ਰੇਟ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਨਾ ਸਕੂਨ ਮਿਲਿਆ ਠੰਡ ਬਹੁਤ ਸੀਗੀ ਮੈਂ ਇਹ ਨਹੀਂ ਡਿਨਾਈ ਕਰਦਾ ਕਿ ਠੰਡ ਨਹੀਂ ਸੀਗੀ ਬਟ ਜਿਹੜਾ ਸਕੂਨ ਮਿਲਿਆ ਨਾ ਆਹ ਦੇਖੋ ਹੁਣ ਆਪਾਂ ਜਾ ਰਹੇ ਹਾਂ ਆਪਣੇ ਗੈਸਟ ਹਾਊਸ 10 ਵਜੇ ਜਿਹੜਾ ਬਫੇ ਲੱਗਦਾ ਜਿਹੜਾ ਬ੍ਰੇਕਫਾਸਟ ਉਹ ਖਤਮ ਹੋ ਜਾਣਾ ਵਾ ਇਸ ਕਰਕੇ ਆਪਾਂ ਜਾ ਰਹੇ ਹਾਂ ਜੀ ਹੁਣ ਇਸ ਤੋਂ ਬਾਅਦ ਆਪਾਂ ਹੁਣ ਸਿੱਧਾ ਜਾਵਾਂਗੇ ਖਾਣਾ ਖਾ ਕੇ ਕੋਈ ਸਟੋਪ ਨਹੀਂ ਲੱਗਣਾ ਸਾਡਾ ਸਿੱਧੀ ਜਾਵਾਂਗੇ ਰਿਸ਼ੀਕੇਸ਼ ਓਏ ਹੋਏ ਹੋਏ ਮੈਂ ਕਹਿੰਦਾ ਜੀ ਸਿਰਾ ਕੰਮ ਕਰਾ ਜਾਣਾ ਆਹ ਦੇਖੋ ਤੁਹਾਨੂੰ ਮਿਲਾਉਣਾ ਅੱਗੇ ਮੇਰੇ ਗਾਈਜ਼ ਆਹ ਦੇਖੋ ਮੇਰੇ ਗਾਈਜ਼ ਕਿੱਦਾਂ ਲੱਗਾ ਪੈਰਾਂ ਦਾ ਕੀ ਬਣਿਆ ਫਿਰ ਓਹੋ ਗੱਲਬਾਤ ਹੋ ਗਈ ਆ ਪੂਰੀ ਬਸ ਆਹ ਦੇਖੋ ਆਪਾਂ ਮੰਦਰ ਵਧੀਆ ਲੱਗਦਾ ਪਿਆ ਸੀ ਬਹੁਤ ਵਧੀਆ ਲੱਗ ਰਿਹਾ ਸੀ ਹਜੇ ਹੋਰ ਵੀ ਅਸੀਂ ਐਕਸਪਲੋਰ ਕਰ ਸਕਦੇ ਸੀ ਪਰ ਠੰਡ ਇੰਨੀ ਜ਼ਿਆਦਾ ਸੀ ਤੇ ਨਾਲ ਨਿਕਲ ਕੇ ਕਮਰੇ ਜਾਣਾ ਚਾਹੁੰਦੇ ਹਾਂਜੀ ਠੀਕ ਹੈ ਜੀ ਸਿੱਧਾ ਬ੍ਰੇਕਫਾਸਟ ਵਾਲੇ ਕਮਰੇ 'ਚ ਪਹੁੰਚਦੇ ਹਾਂ ਆਪਾਂ ਤੇ ਇੱਕ ਚੀਜ਼ ਹੋਰ ਜਿਹਨੇ ਵੀ ਜਗੇਸ਼ਵਰ ਧਾਮ ਆਉਣਾ ਵਾ ਇੱਕ ਚੀਜ਼ ਆ ਇੱਥੇ ਨਾ 108 ਨਾਲੋਂ ਜ਼ਿਆਦਾ ਸ਼ਿਵਲਿੰਗ ਨੇ 125 ਕਾਇੰਡ ਆਫ 125 ਹਾਂ 125 ਸ਼ਿਵਲਿੰਗ ਆ ਜਿਹਦੇ ਵਿੱਚ ਸਿਰਫ 5 ਪ੍ਰਮੁੱਖ ਆ ਉਹਦੇ ਆਰਤੀ ਹੁੰਦੀ ਆ ਆਰਤੀ ਵਗੈਰਾ ਹੁੰਦੀ ਆ ਅਤੇ ਉਹਦੇ ਵਿੱਚ ਇੱਕ ਚੀਜ਼ ਆ ਕਿ ਜੇ ਤੁਸੀਂ ਸਾਰੇ ਸ਼ਿਵਲਿੰਗਸ ਦੇ ਵਿੱਚ ਬਹਿ ਕੇ ਪੂਜਾ ਕਰਾਉਣ ਲੱਗ ਪਏ ਤੁਹਾਡਾ ਬਹੁਤ ਜ਼ਿਆਦਾ ਮਨੀ ਜਿਹੜੀ ਆ ਉਹ ਉਸ ਪਾਸੇ ਨੂੰ ਇਨਵੈਸਟ ਹੋ ਸਕਦੀ ਆ ਅਤੇ ਪੰਡਿਤ ਜੀ ਇੱਥੇ ਜਿਹੜੇ ਪੰਡਿਤ ਜੀ ਹੈਗੇ ਆ ਉਹ ਸਾਰੇ ਪੰਡਿਤ ਜੀ ਅੱਗੇ ਆ ਜਾਣਗੇ ਦਕਸ਼ਨਾ ਲੈਣ ਹਮੇਸ਼ਾ ਜਦੋਂ ਵੀ ਆਉਣਾ ਜਗੇਸ਼ਵਰ ਧਾਮ ਜਿਹੜਾ ਮੇਨ ਸ਼ਿਵਲਿੰਗ ਹੈਗਾ ਵਾ ਉੱਥੇ ਮੱਥਾ ਟੇਕਣਾ ਵਾ ਉੱਥੇ ਉਹਨਾਂ ਨੇ ਸਾਡੀ ਆਰਤੀ ਕੀਤੀ ਅਭਿਸ਼ੇਕ ਕਰਵਾਇਆ 1100 ਰੁਪਇਆ ਆਰਤੀ ਦਾ ਅਤੇ ਬਾਕੀ ਜੋ ਵੀ ਤੁਹਾਡੀ ਸ਼ਰਧਾ ਹੁੰਦੀ ਆ ਉਹ ਤੁਸੀਂ ਉਹਨਾਂ ਨੂੰ ਦਿਓ ਬਾਕੀ ਜੇ ਸਾਰੇ ਤੁਸੀਂ ਸ਼ਿਵਲਿੰਗ ਨੂੰ ਮੱਥਾ ਟਿਕਾਉਣ ਲੱਗ ਪਏ ਤਾਂ ਮਾਇਆ ਖਾਲੀ ਹੋ ਕੇ ਵੀ ਜਾ ਸਕਦੀ ਆ ਸੋ ਇਸ ਚੀਜ਼ ਦਾ ਧਿਆਨ ਰੱਖਣਾ ਜੀ ਠੀਕ ਹੈ ਜੀ ਪਹੁੰਚਣ ਲੱਗਿਆ ਜੀ ਆਹ ਦੇਖੋ ਹਾਂਜੀ ਚਲੋ ਚਲੋ ਬ੍ਰੇਕਫਾਸਟ ਵਾਲਾ ਸਿੱਧਾ ਸਾਡਾ 10 ਵਜੇ ਵੀ ਚੱਲ ਕੇ 2 ਘੰਟੇ ਤੋਂ ਥੱਲੇ ਨੂੰ ਤੇ 7 ਘੰਟੇ ਉੱਥੋਂ ਹਾਂਜੀ 7 ਘੰਟੇ ਚ ਆਪਾਂ ਆਹ ਦੇਖੋ ਜੀ ਸਿੱਧਾ ਬ੍ਰੇਕਫਾਸਟ ਵਾਲਾ ਖਾਣ ਆ ਚੁੱਕੇ ਰੋਟੀ ਦੇਖਦੇ ਕੀ ਮਿਲਦਾ ਆਲੂ ਪੂਰੀ ਅਤੇ ਪਰਾਂਠੇ ਵਗੈਰਾ ਹੀ ਹੈਗੇ ਆ ਦੇਖਦੇ ਸੋ ਤਿਆਰੀ ਜੀ ਇੱਥੋਂ ਰਵਾਨਾ ਹੋਣ ਦੀ ਸਮਾਨ ਸਾਡਾ ਬੰਨ ਚੁੱਕਿਆ ਗੱਡੀ ਉੱਤੇ ਹੁਣ ਆਪਾਂ ਰਿਸ਼ੀਕੇਸ਼ ਤੁਹਾਨੂੰ ਰਿਸ਼ੀਕੇਸ਼ ਜਾ ਕੇ ਮਿਲਦਾ ਮੈਂ ਗੋਲੂ ਦੇਵਤਾ ਮੰਦਰ ਹੈ ਜੀ ਆਹ ਦੇਖੋ ਘੰਟੀਆਂ ਤੇ ਇਹਦੇ ਵਿੱਚ ਚਿੱਠੀਆਂ ਦੇ ਨਾਲ ਆਪਣੀ ਕੋਈ ਵੀ ਵਿਸ਼ ਖਾਹਿਸ਼ ਲਿਖ ਕੇ ਇੱਥੇ ਪ੍ਰਾਰਥਨਾ ਕਰ ਸਕਦੇ ਆ ਜੀ
ਤੇ ਪ੍ਰਾਰਥਨਾ ਤੁਹਾਡੀ ਪੂਰੀ ਕੀਤੀ ਜਾਏਗੀ। ਇਹ ਮਾਨਤਾ ਇੱਥੇ ਦੀ ਆਖੋ, ਲੋਕਾਂ ਨੇ ਚਿੱਠੀਆਂ ਲਾਈਆਂ ਆਪਣੀਆਂ। ਬਹੁਤ ਵਧੀਆ ਮੰਦਿਰ ਆ, ਗੱਡੀ 'ਚ ਉਤਰ ਚੁੱਕੇ ਆ ਜੀ, ਤੇ ਹੁਣ ਰੁਕੇ ਹਾਂ ਪਕੌੜੇ ਖਾਣ। ਦੁਬਾਰਾ ਕੈਂਚੀ ਧਾਮ ਆਏ ਹਾਂ, ਮੋਹਨ ਰੈਸਟੋਰੈਂਟ ਆ ਕੋਈ, ਮੋਹਨ ਰੈਸਟੋਰੈਂਟ ਪਕੌੜੇ ਵਾਲਾ, ਅਤੇ ਇੱਥੇ ਹੁਣ ਪਕੌੜੇ ਖਾਵਾਂਗੇ ਆਪਾਂ, ਚਾਹ ਪੀਵਾਂਗੇ, ਅਤੇ ਉਸ ਤੋਂ ਬਾਅਦ ਰਿਸ਼ੀਕੇਸ਼ ਵੱਲ ਜਾਵਾਂਗੇ। ਬੀਚ ਨੇ ਮਾਰਾ ਥੋੜ੍ਹਾ ਸਾ, ਟਾਇਰ ਵੀ ਖਰਾਬ ਹੋ ਗਿਆ ਵਾ, ਜੈਸੇ ਆਪ ਦੇਖ ਰਹੇ ਹੋ। ਮੈਂ ਹਿੰਦੀ 'ਚੋਂ ਬੋਲਣ ਲੱਗ ਪੈਂਦਾ, ਮੈਨੂੰ ਨਹੀਂ ਪਤਾ, ਬਟ ਆਹ ਦੇਖੋ, ਚੈੱਕ ਕਰਾ ਲੈਣਾ ਚਾਹੀਦਾ ਹੋਇਆ, ਟਾਈਮ ਸਿਰ ਚੈੱਕ ਕਰਾ ਲੈਣਾ ਚਾਹੀਦਾ। ਇੰਨਾ ਟਾਈਮ ਲੱਗਿਆ ਕਿਉਂ ਚਾਹ ਲਿਆ ਕੇ ਆਉਣ ਨੂੰ? ਆ ਕੇ ਲਿਆ, ਇੱਕੋ ਹੀ ਦੁਕਾਨ ਆ। ਕਿਸ ਵਿੱਚ ਲੈ ਕੇ ਆਏ ਹੋ? ਦੇਖੋ ਮੈਂ ਮਾੜਾ ਬਾਥਰੂਮ ਜਾ ਪਈ, ਸੋ ਇੱਕ ਢਾਬੇ 'ਤੇ ਰੁਕ ਚੁੱਕੇ ਹਾਂ ਆਪਾਂ ਚਾਹ ਪੀਣ ਦੇ ਲਈ, ਅਤੇ ਹੁਣੀ ਆਪਾਂ ਗੱਡੀ ਦਾ ਪੈਟਰੋਲ ਵਗੈਰਾ ਪਵਾਇਆ ਵਾ, ਹਵਾ ਵਗੈਰਾ ਚੈੱਕ ਕਰਵਾਈ ਆ, ਅਤੇ ਇਹ ਸਾਰੇ ਬਹਿ ਚੁੱਕੇ ਜੀ। ਆ ਦੇਖੋ ਹੁਣ ਆਪਾਂ, ਵੈਸੇ ਲੇਟ ਬਹੁਤ ਹੋ ਗਏ ਆ, ਦਸ ਕੁ ਵੱਜ ਚੁੱਲ ਦਸ ਦਸ ਪੌਣੇ ਦਸ, ਮਤਲਬ ਪੌਣੇ ਦਸ ਹੋਏ ਆ, ਅਤੇ ਹੁਣ ਆਪਾਂ ਪਹੁੰਚਾਂਗੇ 11 ਕੁ ਵਜੇ ਦੇ ਕਰੀਬ ਪਹੁੰਚਾਂਗੇ ਹਰਿਦੁਆਰ, ਅਤੇ ਹਰਿਦੁਆਰ ਤੋਂ ਆਪਾਂ ਘਰ ਜਾਵਾਂਗੇ 7-8 ਵੱਜ ਜਿਹੜੇ ਸਾਨੂੰ ਦੂਜੇ ਦਿਨ ਦੇ। ਦੇਖੋ ਹੁਣ ਸਫ਼ਰ ਜਰਨੀ ਕਿੱਦਾਂ ਦੀ ਰਹਿੰਦੀ ਆ। ਸੋ ਜੀ ਆਪਾਂ ਪਹੁੰਚ ਚੁੱਕੇ ਹਾਂ ਅੰਬਾਲਾ, ਠੰਡ ਕਾਫੀ ਆ, ਅਤੇ ਕਿੰਨਾ ਟਾਈਮ ਹੋ ਗਿਆ ਸਾਨੂੰ ਆਉਂਦਿਆਂ ਨੂੰ, ਅਤੇ ਕਾਫੀ ਟਾਈਮ ਹੋ ਗਿਆ ਆਉਂਦਿਆਂ ਨੂੰ, ਅਤੇ ਹੁਣ ਘਰ ਪਹੁੰਚਾਂਗੇ ਆਪਾਂ 3-3.5 ਘੰਟੇ ਦੇ ਵਿੱਚ ਵਿੱਚ, ਅਤੇ ਉਦੋਂ ਤੱਕ ਦੇ ਲਈ ਸਭ ਕੁਛ ਸਹੀ ਆ, ਅਤੇ ਮਿਲਦੇ ਹਾਂ ਨੈਕਸਟ ਵਲੌਗ 'ਚ।